ਇਹ ਜੀ ਆ ਸਾਡੇ ਦਾਦਾ ਜੀ ਨੇ ਜੀ ਜੀ ਅਤੇ ਇਹਨਾਂ ਦਾ ਨਾਂ ਆ ਮਨੀਰ ਠੀਕ ਹੈ ਅਤੇ ਇਹਨਾਂ ਦਾ ਪਿੱਛੇ ਹਿੰਦੁਸਤਾਨ 'ਚ ਪਿੰਡ ਜਿਹੜਾ ਉਹ ਜ਼ਿਲ੍ਹਾ ਗੁਰਦਾਸਪੁਰ 'ਚ ਪਿੰਡ ਸਾਲੋਵਾਲ ਪਿੰਡ ਦਾ ਨਾਂ ਹੈ ਸਾਲੋਵਾਲ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੈ ਹਾਂਜੀ ਠੀਕ ਹੈ ਤਹਿਸੀਲ ਪਠਾਨਕੋਟ ਦੇ ਵਿੱਚ ਹਾਂਜੀ ਠੀਕ ਹੈ ਸਾਲੋਵਾਲ ਪਿੰਡ ਸਾਡੇ ਦਾ ਨਾਂ ਆ ਸਾਡੇ ਪਿੰਡ 'ਚ ਨਾ ਬੋੜ ਦਾ ਸਾਡੇ ਵੇਲੀ 'ਚ ਬੋੜ ਦਾ ਬੂਟਾ ਸੀ ਅੱਛਾ ਹਾਂ ਅਸੀਂ ਚਾਹੁੰਦੇ ਹਾਂ ਕਿ ਬੈਕ ਸਾਈਡ 'ਤੇ ਜਿਹੜੀ ਸਾਡੀ ਰਿਹਾਇਸ਼ਗਾਹ ਸੀ ਜਾਂ ਜ਼ਮੀਨਾਂ ਹਨ ਜਾਂ ਸਾਡਾ ਖੂਹ ਸੀ ਉੱਥੇ ਜੀ ਜੀ ਅਤੇ ਉਹ ਸਾਡੇ ਬਜ਼ੁਰਗਾਂ ਦੀ ਉੱਥੇ ਕਬਰਾਂ ਵੀ ਹੈ ਅੱਛਾ ਤੁਹਾਡੇ ਜਿਹੜੇ ਵਾਲਦ ਸਾਹਿਬ ਨੇ ਉਹਨਾਂ ਦਾ ਨਾਂ ਹੈ ਮਨੀਰ ਦਾਦਾ ਜੀ ਦਾ ਨਾਂ ਹਾਂਜੀ ਅਤੇ ਦਾਦਾ ਜੀ ਦੇ ਜਿਹੜੇ ਵਾਲਦ ਸਾਹਿਬ ਸਨ ਉਹਨਾਂ ਦਾ ਨਾਂ ਕੀ ਹੈ ਉਹਨਾਂ ਦਾ ਨਾਂ ਸ਼ੇਰ ਮੁਹੰਮਦ ਹਾਂ ਸ਼ੇਰ ਅੱਛਾ ਉੱਥੇ ਤੁਹਾਡੇ ਉਸ ਸੈਲੋਵਾਲ ਪਿੰਡ ਦੇ ਵਿੱਚ ਤੁਹਾਡੇ ਵੱਡਿਆਂ ਦੀਆਂ ਕਬਰਾਂ ਵੀ ਹੈ ਨੇ ਬੋੜ ਦਾ ਬੂਟਾ ਬੜਾ ਵੱਡਾ ਸਾਡੀ ਵੇਲੀ 'ਚ ਵੇਲੀ ਦੇ ਵਿੱਚ ਸਾਡੇ ਦਾਦਾ ਜੀ ਦੱਸਦੇ ਨੇ ਇਹ ਗੱਲ ਠੀਕ ਹੈ ਅਤੇ ਅਸੀਂ ਜੀ ਰਿਕੁਐਸਟ ਕਰਾਂਗੇ ਕਿ ਸੈਲੋਵਾਲ ਦਾ ਕੋਈ ਬੰਦਾ ਅਗਰ ਸਾਡੀ ਇਹ ਗੱਲਬਾਤ ਸੁਣ ਰਿਹਾ ਤਾਂ ਉਹ ਸਾਡੇ ਨਾਲ ਰਾਬਤਾ ਕਰੇ ਅਤੇ ਤਾਂ ਕਿ ਅਸੀਂ ਬਜ਼ੁਰਗਾਂ ਨੂੰ ਉਹਨਾਂ ਦਾ ਪੁਰਾਣਾ ਪਿੰਡ ਜਿਹੜਾ ਉਹ ਦਿਖਾਉਣ ਵਿੱਚ ਮਦਦਗਾਰ ਸਾਬਤ ਹੋਈਏ ਅਤੇ ਅਸੀਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਇਹਨਾਂ ਬਜ਼ੁਰਗਾਂ ਦਾ ਕਿ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਅਤੇ ਅਸੀਂ ਦੁਆ ਕਰਨੇ ਵਾਲਾ ਪਾਕ ਅੱਗੇ ਕਿ ਇਹ ਹਮੇਸ਼ਾ ਸਿਹਤਮੰਦ ਰਹਿਣ ਤਾਂ ਉਹ ਸ਼ੁਕਰ ਅਦਾ ਕਰਦੇ ਹਾਂ ਕਿ ਉਹਨਾਂ ਦੀ ਇੰਨੀ ਉਮਰ ਦੇ ਵਿੱਚ ਵੀ ਸਿਹਤ ਠੀਕ ਹੈ ਹਾਂਜੀ ਅਸਲਾਮੁਅਲੈਕਮ ਕੀ ਹਾਲ ਜੀ ਸੁਣਾਓ ਠੀਕ ਹੋ ਬਸ ਖੈਰ ਮਾਸ਼ਾ ਅੱਲਾ ਇਹ ਕਿਹੜੀ ਫਸਲ ਲਗਾਈ ਦੀ ਜੀ ਇਹ ਗੋਭੀ ਹੈ ਗੋਭੀ ਫੁੱਲ ਗੋਭੀ ਜਿਹੜੀ ਹੈ ਠੀਕ ਅੱਛਾ ਅਤੇ ਇਹਦਾ ਨਾਂ ਆਪਣਾ ਦੱਸੋ ਕੀ ਨਾਂ ਜੀ ਨਾਂ ਮੇਰਾ ਮਨੀਰ ਹੈ ਮਨੀਰ ਅਤੇ ਇਹ ਕਿਹੜੇ ਪਿੰਡ 'ਚ ਅਸੀਂ ਬੈਠੇ ਜੀ ਇਸ ਟਾਈਮ ਛੰਨੀ ਅਤੇ ਇਹ ਛੰਨੀ ਦੇ ਲਾਗੇ ਲਾਗੇ ਕਿਹੜੇ ਕਿਹੜੇ ਪਿੰਡ ਜੇ ਜਿੰਡਿਆਲਾ ਤੇੜਾ ਬਡਾਲਾ ਮਰਾੜਾ ਇਸ ਸਾਈਡ 'ਤੇ ਕਿਹੜਾ ਪਿੰਡ ਜੇ ਜਿਹੜਾ ਇਸ ਸਾਈਡ 'ਤੇ ਤਾਂ ਬਡਾਲਾ ਹੈ ਠੀਕ ਹੈ ਅੱਗੇ ਨਵਾਂ ਪਿੰਡ ਸ਼ਹਿਰ ਜ਼ਫਰਵਾਲ ਜ਼ਫਰਵਾਲ ਅੱਛਾ ਅਤੇ ਇੱਥੋਂ ਦੇ ਰਹਿਣ ਵਾਲੇ ਬਛਿੰਦੇ ਹੋ ਕਿ ਉੱਧਰੋਂ ਆਏ ਦੇ ਹੋ ਉੱਧਰੋਂ ਆਏ ਨੇ ਉੱਧਰ ਕਿਹੜਾ ਪਿੰਡ ਸੀ ਆਪਣਾ ਉੱਧਰ ਬੜੀ ਦੂਰ ਪਿੰਡ ਸੀ ਇੱਧਰ ਹਿੰਦੁਸਤਾਨ 'ਚ ਆਹੋ ਕਿਹੜਾ ਪਿੰਡ ਸੀ ਪਿੰਡ ਸੈਲੋਵਾਲ ਸੈਲੋਵਾਲ ਅਤੇ ਦੇਖਿਆ ਤੁਸੀਂ ਆਪਣਾ ਇਹ ਸੈਲੋਵਾਲ ਹਾਂ ਬਿਲਕੁਲ ਕਿੰਨੀ ਕੁ ਉਮਰ ਸੀ ਤੁਹਾਡੀ ਉਸ ਟਾਈਮ ਜਦੋਂ ਵੰਡ ਹੋਈ ਹੈ 47 ਦੀ ਮੇਰੀ ਉਦੋਂ ਹੈ ਕੋਈ 8-9-10 ਸਾਲ ਅੱਛਾ 8-9 ਸਾਲ ਤੁਹਾਡੀ ਉਮਰ ਹੈ ਸੀ ਉਸ ਟਾਈਮ ਵੰਡ ਦੇ ਵੇਲੇ ਅੱਛਾ ਤੁਹਾਡਾ ਜਿਹੜਾ ਪਿੰਡ ਸੀ ਸਾਨੂੰ ਉਹਦੇ ਬਾਰੇ ਦੱਸੋ ਹੋ ਕਿ ਉਹ ਕਿਸ ਤਰ੍ਹਾਂ ਦਾ ਪਿੰਡ ਸੀ ਕੋਈ ਮਸਲ ਦਾਇਰੇ ਹੁੰਦੇ ਨੇ ਨਹਿਰਾਂ ਹੁੰਦੀਆਂ ਨੇ ਮਸਲ ਮੁਖਤਲਿਫ ਜਗ੍ਹਾ ਹੁੰਦੀਆਂ ਨੇ ਨਹਿਰਾਂ ਵੀ ਆਉਂਦੀਆਂ ਸੀ ਕਈਆਂ ਪਿੰਡਾਂ 'ਚ ਨਹਿਰ ਲੱਗਦੀ ਸੀ ਕਈਆਂ 'ਚ ਨਹੀਂ ਲੱਗਦੀ ਅੱਛਾ ਤੁਹਾਡੇ ਪਿੰਡ ਦੇ ਲਾਗੇ ਲਾਗੇ ਕਿਹੜੇ ਕਿਹੜੇ ਪਿੰਡ ਹਨ ਲਾਗੇ ਪਿੰਡ ਬਥੇਰੇ ਸੀ ਤੰਗੋਸਾ ਤਾਰਾਗੜ ਮਲਕਾਣੇ ਕੋਠੇ ਇਹੋ ਜਿਹੇ ਸ਼ਾਦੀਪੁਰ ਦੇ ਨਜ਼ਦੀਕ ਤੁਹਾਡਾ ਪਿੰਡ ਸੀ ਹੈ ਆਹੋ ਅੱਛਾ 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 ਸ਼ਾਦੀਪੁਰ ਦੇ ਜੀ ਬੈਠਦੇ ਨੇ ਉੱਥੇ ਟੰਡਰ ਮਖਵਾਲ ਉੱਥੇ ਜੀ ਬੈਠਦੇ ਨੇ ਸ਼ਾਦੀਪੁਰ ਦੇ ਅੱਛਾ ਸਾਡੀ ਸੀਂ ਲੱਗਦੀ ਸੀ ਸ਼ਾਦੀਪੁਰ ਦੀ ਅਤੇ ਸਾਡੀ ਇਕੱਠੀ ਸੀਂ ਲੱਗਦੀ ਉੱਧਰੋਂ ਉਹਨਾਂ ਦੀ ਵੀ ਜ਼ਮੀਨ ਨਾਲ ਸਾਡੀ ਵੀ ਕਿਹੜੀ ਤਹਿਸੀਲ ਵਿੱਚ ਸੀ ਇਹ ਪਿੰਡ ਤੁਹਾਡਾ ਪਠਾਨਕੋਟ 'ਚ ਪਠਾਨਕੋਟ ਅਤੇ ਜ਼ਿਲ੍ਹਾ ਜ਼ਿਲ੍ਹਾ ਗੁਰਦਾਸਪੁਰ ਸੀ ਯਾਨੀ ਕਿ ਇਹ ਕਸ਼ਮੀਰ ਦੀ ਰਿਆਸਤ 'ਚੋਂ ਬਾਹਰ ਸੀ ਤੁਹਾਡਾ ਪਿੰਡ ਠੀਕ ਹੋ ਗਿਆ ਅਤੇ ਅੱਛਾ ਸਾਨੂੰ ਦੱਸੋ ਜ਼ਰਾ ਕਿ ਪਿੰਡ ਵਿੱਚ ਤੁਹਾਡਾ ਜਿਹੜਾ ਪਿੰਡ ਸੀ ਰਹਿਣ ਸਹਿਣ ਸੀ ਉਹ ਕਿੰਨੇ ਕੁ ਕੌਮਾਂ ਹਨ ਉੱਥੇ ਉਸ ਪਿੰਡ ਵਿੱਚ ਜਿਨ੍ਹਾਂ ਨਾਲ ਤੁਹਾਡਾ ਵਰਤਾਓ ਸੀ ਕੋਈ ਕੌਮਾਂ ਵੀ ਨਹੀਂ ਸੀ ਦੋ ਹੀ ਕੌਮਾਂ ਸੀ ਕੋਈ ਮਹਿਰ ਸੀ ਅਤੇ ਕੋਈ ਰਾਜਪੂਤ ਸੀ ਰਾਜਪੂਤਾਂ ਦੇ ਸੀ 4-5 ਘਰ ਅਤੇ 4-5 ਮਹਿਰਾਂ ਛੋਟੇ ਜਿਹੇ ਪਿੰਡ ਸੀ ਠੀਕ ਹੈ ਜਿਹੜੇ ਮੁਸਲਮਾਨ ਨਹੀਂ ਸਨ ਉਹ ਮਾਸ਼ੇ ਜਿਹੜੇ ਆਹੋ ਉਹ ਕਿੰਨੇ ਕੁ ਘਰ ਸਨ ਉਹਨਾਂ ਦੇ ਵੀ ਹੈ 4-5 ਘਰ ਉਹਨਾਂ ਦੇ ਕਿਸੇ ਦਾ ਨਾਂ ਲਵੋ ਇੱਕ ਦਾ ਨਾਂ ਰੁਲਦੂ ਹੋਈ ਇੱਕ ਦਾ ਨਾਂ ਮੰਤੂ ਹਾਂ ਸ਼ੰਕਰ ਇਹੋ ਜਿਹੇ ਨਾਂ ਸੀ ਅਤੇ ਇਹ ਤੁਸੀਂ ਵੱਡਿਆਂ ਦਾ ਨਾਂ ਲੈ ਰਹੇ ਹੋ ਕਿ ਜਾਂ ਜਿਹੜੇ ਤੁਹਾਡੇ ਹਾਣੀ ਹਨ ਉਹਨਾਂ ਦਾ ਨਾਂ ਵੱਡਿਆਂ ਦੇ ਸਾਡੇ ਹਾਣੀ ਜਿਹੜੇ ਸੀ ਉਹਦੇ ਇੱਕ ਗਿਰਦਾਰੀ ਸੀ ਨਾ ਉਹਦਾ ਨਾਂ ਵੀ ਭੁੱਲ ਭੱਲ ਗਏ ਆਹੋ ਕਾਫੀ ਦੇਰ ਹੋ ਗਈ ਹੈ ਅਤੇ ਫਿਰ ਵੀ ਤੁਹਾਡੀ ਹਿੰਮਤ ਇੱਕ ਦਾ ਨਾਂ ਹਰਬੰਸ ਸੀ ਇਸ ਤਰ੍ਹਾਂ ਮੁੰਡਿਆਂ ਦੇ ਨਾਂ ਸੀ ਜਿਹੜੇ ਸਾਡੇ ਨਾਲ ਖੇਡਦੇ ਸੀ ਡੂੰਗੇ ਡੂੰਗੇ ਚੱਲਦੇ ਨਾਲ ਡੂੰਗੇ ਚੱਲਦੇ ਰਹੇ ਹੈ ਅਤੇ ਕਿੱਥੇ ਕਿੱਥੇ ਮੇਲਾ ਲੱਗਦਾ ਸੀ ਉੱਥੇ ਮੇਲਾ ਹਾਂ ਮੇਲਾ ਇੱਕ ਗਰਮਨ ਨਾਲੇ ਲੱਗਦਾ ਸੀ ਗਰਮਨ ਨਾਲੇ ਅੱਛਾ ਹੋਰ ਵੀ ਬੜੇ ਲੱਗਦੇ ਸੀ ਮੇਲਿਆਂ ਦੇ ਚੇਤੇ ਭੁੱਲ ਭੱਲ ਗਏ ਨਹੀਂ ਪਿੰਡ ਦੇ ਲਾਗੇ ਲਾਗੇ ਕਿਹੜਾ ਕਿਹੜਾ ਪਿੰਡ ਸੀ ਜਿਹੜਾ ਮਸ਼ਹੂਰ ਮੇਲਾ ਲੱਗਦਾ ਸੀ ਇੱਥੇ ਮੇਲਾ ਤਾਂ ਤਾਰਾਗੜ੍ਹ ਲੱਗਦੀ ਸੀ ਵਿਸਾਖੀ ਹੈ ਵਿਸਾਖ ਜਦੋਂ ਹੁੰਦਾ ਸੀ ਨਾ ਆਹਾ ਉਦੋਂ ਤਾਰਾਗੜ੍ਹ ਵਿਸਾਖੀ ਲੱਗਦੀ ਸੀ ਅਤੇ ਉੱਥੇ ਭੰਗੜੇ ਛੰਗੜੇ ਜਾਂਦੇ ਸੀ ਫਿਰ
ਅੱਛਾ ਭੰਗੜੇ ਉਹ ਕਿਸਾਂ ਦਾ ਨਿਜ਼ਾਮ ਸੀ ਮਸਲ ਸਾਨੂੰ ਦੱਸੋ ਜ਼ਰਾ ਕਿ ਉਹ ਕੀ ਰਿਵਾਜ਼ ਸੀ ਭੰਗੜਿਆਂ ਦਾ ਮਿਸਾਲ ਆ ਭੰਗੜੇ ਐਸੇ ਤਾਂ ਉਹ ਭੰਗੜਾ ਮਾਰਦੇ ਹਿੰਦੂ ਲੋਕ ਹੀ ਅਤੇ ਉਹ ਚੜਾਇਆ ਬਣਾਇਆ ਜਾਣਾ ਗਲੜ ਇੱਕ ਬਣਾਇਆ ਜਾਣਾ ਉਹਨੂੰ ਐਂ ਰੱਸੀ ਪਾਈ ਦੀ ਹੋਣੀ ਐਸੇ ਖਿੱਚਣਾ ਸ਼ੁਕਰ ਮੇਲਾ ਇਹਨੇ ਕਰਨਾ ਹਾਂ ਉਕੜੇ ਕੁਕੜੇ ਅੱਛਾ ਚਾਚੂ ਲੰਬੜਦਾਰ ਕੌਣ ਸੀ ਤੁਹਾਡੇ ਪਿੰਡ ਦਾ ਉੱਥੇ ਲੰਬੜਦਾਰ ਉੱਥੇ ਅਕਬਰ ਹੀ ਉਹਦਾ ਨਾਂ ਅਕਬਰ ਅਤੇ ਕਿੰਨੀ ਕੁ ਜ਼ਮੀਨ ਸੀ ਇਹਦੇ ਕੋਲ ਹੈ ਸੀ 40 ਕੁ ਕਮਾਂ ਅੱਛਾ 40 ਕੁ ਕਮਾਂ ਹੈ ਸੀ ਕਿੰਨੀਆਂ ਜੋਗਾਂ ਦੀ ਵਾਈ ਸੀ ਦੋ ਜੋਗ ਬਣਦੇ ਅੱਛਾ ਦੋ ਜੋਗਾਂ ਦੀ ਵਾਈ ਸੀ ਅਤੇ ਲੰਬੜਦਾਰੀ ਵੀ ਇਹਦੇ ਕੋਲ ਸੀ ਠੀਕ ਹੈ ਅਤੇ ਆਪਣੇ ਬਾਪੂ ਕੋਲ ਕਿੰਨੀ ਕੁ ਜ਼ਮੀਨ ਸੀ ਉੱਥੇ ਉਹਦੇ ਕੋਲ ਵੀ 40 ਕਿੱਲੇ ਤੁਹਾਡੇ ਬਾਪੂ ਕੋਲ ਵੀ 40 ਕਿੱਲੇ ਸੀ ਅਤੇ ਤੁਹਾਡੀ ਬਾਈ ਕਿੰਨੀ ਜੋਗਾਂ ਦੀ ਸੀ ਸਾਡੀ ਪਹਿਲਾਂ ਤਾਂ ਸਾਡਾ ਬਾਪ ਕੱਲਾ ਹੀ ਅੱਛਾ ਅਤੇ ਇੱਕੋ ਹੀ ਜੋਗ ਸੀ ਹਾਂ ਫਿਰ ਜਿਹਦੇ ਅਸੀਂ ਰਲ ਪਏ ਨਾਲ ਅਤੇ ਫਿਰ ਦੋ ਜੋਗਾਂ ਬਣਾ ਲਈਆਂ ਫਿਰ ਤੁਸੀਂ ਦੋ ਜੋਗਾਂ ਬਣਾ ਲਈਆਂ ਨੇ ਅਤੇ ਅੱਜ ਅਸੀਂ ਪੁੱਛਾਂਗੇ ਕਿ ਕਿੰਨਾ ਕੁ ਤੁਹਾਨੂੰ ਯਾਦ ਆ ਉਹ ਢੱਗਿਆਂ ਜਿਹੜੇ ਰੰਗ ਉਹਨਾਂ ਦੇ ਕਿੱਸਾਂ ਦੇ ਹਨ ਤੁਹਾਡੇ ਜਿਹੜੀ ਜੋਗਾਂ ਸਨ ਰੰਗ ਬੱਗੇ ਬੱਗੇ ਇੱਕ ਤਾਂ ਰੰਗ ਕਾਲਾ ਸੀ ਜਿਹੜਾ ਦੋ ਜੋਗਾਂ ਬਣਾਈਆਂ ਨੇ ਨਾ ਹਾਂ ਉਦੋਂ ਦੋ ਬੱਗੇ ਸੀ ਅੱਛਾ ਇੱਕ ਕਾਲਾ ਹਾਂ ਇੱਕ ਛਾਵੇ ਰੰਗ ਦਾ ਸੀ ਹੈ ਸਾਰੇ ਢੱਗੇ ਹੀ ਸਨ ਹਾਂ ਢੱਗੇ ਯਾਨੀ ਕਿ ਗੋਕੀ ਜੋਗ ਸੀ ਮਿੱਸੀ ਨਹੀਂ ਸੀ ਨਹੀਂ ਠੀਕ ਹੋ ਗਿਆ ਅੱਛਾ ਚਾਚੂ ਉਦੋਂ ਜਦੋਂ ਸ਼ਾਦੀ ਹੁੰਦੀ ਆ ਉਦੋਂ ਉਸ ਵਕਤ ਅਤੇ ਉਦੋਂ ਕੀ ਰਿਵਾਜ਼ ਸਨ ਸ਼ਾਦੀਆਂ ਉੱਤੇ ਕੀ ਕਿਸ ਤਰ੍ਹਾਂ ਦਾ ਖਾਣਾ ਖਿਲਾਉਂਦੇ ਹਨ ਕਿਸ ਤਰ੍ਹਾਂ ਦਾ ਉਹ ਟੋਟ ਮਕਾਕੀ ਸੀ ਅੱਜ ਕੱਲ੍ਹ ਤਾਂ ਬੜੇ ਮੂਵੀਆਂ ਛੁਵੀਆਂ ਹਰ ਚੀਜ਼ ਦਿੰਦੇ ਖਾਣਾ ਤਾਂ ਅੱਛੀ ਤਰ੍ਹਾਂ ਹੀ ਉਦੋਂ ਲੋਕ ਇਹ ਚੌਲ ਪਕਾਉਂਦੇ ਸੀ ਗੋਸ਼ਤ ਪਕਾਉਣਾ ਹਾਂ ਅਤੇ ਉਹ ਗੱਲ 20 ਕਿਲੋ ਗੋਸ਼ਤ ਲਿਆਉਣਾ ਅੱਛਾ ਉਹਦੀਆਂ ਦੋ ਦੇਗਾਂ ਬਣਾਉਣੀਆਂ ਵਿੱਚ ਪਾਣੀ ਪਾ ਕੇ ਛੋਰਾ ਬਣਾ ਲੈਣਾ ਉਹ ਛੋਰਾ ਪਾ ਲੈਣਾ ਜਾਂ ਸ਼ਹਿਰੋਂ ਕਸਾਈ ਤੋਂ ਲੈ ਲੈਣਾ ਅੱਛਾ ਅੱਛਾ ਯਾਨੀ ਕਿ ਨਿਜ਼ਾਮ ਹੈ ਸੀ ਹੈਂ ਨਿਜ਼ਾਮ ਹੈ ਸੀ ਗੋਸ਼ੇ ਦਾ ਵੀ ਉਦੋਂ ਆਹੋ ਅੱਛਾ ਅਤੇ ਦੱਸੋ ਤਾਂ ਸਾਨੂੰ ਕਿ ਜੋ ਤੁਸੀਂ ਉੱਥੋਂ ਇੱਧਰ ਆਏ ਹੋ ਅਤੇ ਕਿੰਨੀ ਕੁ ਤਕਲੀਫ ਉਠਾਉਣੀਆਂ ਪਈਆਂ ਰਸਤੇ 'ਚ ਔਰ ਕਿਸ ਕਿਸ ਤਰ੍ਹਾਂ ਤੁਸੀਂ ਇੱਥੇ ਤੱਕ ਪਹੁੰਚੇ ਹੋ ਯਾਰ ਖੇਲ ਮੈਨੂੰ ਕਰ ਲੈਂਦੇ ਹਾਂ ਫਿਰ ਉੱਥੇ ਛਾਵੇਂ ਚੱਲਦੇ ਠੀਕ ਹੋ ਗਿਆ ਕਿਸੇ ਤਰ੍ਹਾਂ ਯਾਰ ਧਿੱਕੇ ਠੇਡੇ ਖਾਂਦੇ ਪਹੁੰਚ ਗਏ ਸਮਾਨ ਸਮੂਨ ਕੋਈ ਨਹੀਂ ਲੈ ਕੇ ਡੰਗਰ ਲਿਆਉਂਦੇ ਸੀ ਕੋਈ ਥੋੜ੍ਹੇ ਜਿਹੇ ਅੱਛਾ ਦੋ ਢੱਗੇ ਲਿਆਉਂਦੇ ਸੀ ਹਾਂ ਅਤੇ ਇੱਕ ਮੱਝ ਹਾਂ ਇੱਕ ਝੋਟੀ ਸੀ ਉਹ ਵੀ ਰਾਹ ਖੋਲੀ ਸੀ ਕਿਸੇ ਨੇ ਅੱਛਾ ਝੋਟੀ ਖੋਲੀ ਰਸਤੇ 'ਚ ਕਿਸੇ ਨੇ ਝੋਟੀ ਆ ਝੋਈ ਖੋਲ ਲਈ ਅਤੇ ਉਹ ਮੁੜ ਕੇ ਦਿੱਤੀ ਨਹੀਂ ਸਨ ਉਹ ਕਮਜ਼ੋਰ ਹੁੰਦਾ ਬੰਦਾ ਨਹੀਂ ਉਹ ਪਤਾ ਨਹੀਂ ਕਿੱਧਰ ਚੱਲ ਗਏ ਸੀ ਅੱਛਾ ਅਤੇ ਉਹ ਜਿਹੜੇ ਤੁਸੀਂ ਉੱਥੇ ਵਾਈ ਕਰਦੇ ਰਹੋ ਜਿਹਨਾਂ ਢੱਗਿਆਂ ਨਾਲ ਉਹ ਹੀ ਤੁਸੀਂ ਲੈ ਕੇ ਆਏ ਹੋ ਇੱਥੇ ਆਹੋ ਜ਼ਬਰਦਸਤ ਉਹ ਹੀ ਲਿਆਉਣੇ ਸੀ ਜੋ ਵੀ ਉੱਥੇ ਛੱਡ ਆਏ ਸੀ ਹਾਂ ਜੋ ਮਾਸ਼ਿਆਂ ਦੇ ਆਏ ਸੀ ਨਾ ਠੀਕ ਹੈ ਜੋ ਲਿਆਉਂਦੇ ਸੀ ਠੀਕ ਹੈ ਜੋ ਆਹੋ ਠੀਕ ਆ ਹੱਕ ਅਦਾ ਕੀਤਾ ਜੀ ਅੱਛਾ ਅਤੇ ਤੁਸੀਂ ਪੈਦਲ ਹੀ ਆਏ ਹੋ ਜਾਂ ਅੱਗੇ ਰਸਤੇ ਜਾ ਕੇ ਪੈਦਲ ਹੀ ਆਏ ਸੀ ਹੋਰ ਉੱਥੇ ਕਿਹੜੇ ਗੱਡੀਆਂ ਸੀ ਉਦੋਂ ਅਤੇ ਸਾਰਾ ਜੱਥਾ ਬਣ ਕੇ ਆਏ ਜਾਂ ਇਕੱਲੇ ਇਕੱਲੇ ਚੋਰੀ ਹੋ ਕੇ ਆਏ ਪਹਿਲਾਂ ਤਾਂ ਇਸੇ ਤਰ੍ਹਾਂ ਪਿੰਡਾਂ 'ਚੋਂ ਇਕੱਲੇ ਇਕੱਲੇ ਹੀ ਨਿਕਲ ਆਏ ਸੀ ਨਾ ਹਾਂ ਫਿਰ ਉੱਥੇ ਦਰਿਆ 'ਤੇ ਆ ਗਏ ਉੱਥੇ ਫਿਰ ਇਕੱਠੇ ਹੋ ਗਏ ਉੱਥੇ ਜੱਥਾ ਬਣ ਗਿਆ ਸੀ ਅੱਛਾ ਉੱਥੋਂ ਫਿਰ ਦਰਿਆ ਜਿਹੜਾ ਉਹ ਕਸ਼ਤੀ ਨਾਲ ਪਾਰ ਕਰਨਾ ਸੀ ਆਹੋ ਬੇੜੀਆਂ ਪੈਂਦੀਆਂ ਸੀ ਨਾ ਠੀਕ ਹੈ ਕਿਹੜੇ ਪਾਸੇ ਤੁਸੀਂ ਦਰਿਆ ਪਾਰ ਕੀਤਾ ਕਿਹੜੇ ਪਾਸੇ ਪਾਕਿਸਤਾਨ ਦੇ ਵਿੱਚ ਆਏ ਤੁਸੀਂ ਪਾਸਾ ਮੈਂ ਸਾਡਾ ਉਹ ਉੱਥੋਂ ਸਾਨੂੰ ਇਹ ਚੜ੍ਹਦਾ ਪਾਸਾ ਹੀ ਲੱਗਦਾ ਸੀ ਕਹਿੰਦੇ ਨੂੰ ਦਰਿਆ ਸੀ ਨਹੀਂ ਕਿਹੜਾ ਪਾਕਿਸਤਾਨ ਦਾ ਕਿਹੜਾ ਹਿੱਸਾ ਪੈਂਦਾ ਉੱਥੇ ਕਿਹੜਾ ਪਿੰਡ ਪੈਂਦਾ ਪਾਕਿਸਤਾਨ ਹਾਂ ਪਾਕਿਸਤਾਨ ਦਾ ਉਹ ਨੈਣਕੋਟ ਹੀ ਬਣ ਲੱਗਦਾ ਸੀ ਯਾਨੀ ਕਿ ਸ਼ਕਰਗੜ੍ਹ ਵਾਲੀ ਸਾਈਡ ਤੋਂ ਤੁਸੀਂ ਆਏ ਹੋ ਉਸ ਸ਼ਕਰਗੜ੍ਹ ਤੇ ਉਰਾਂ ਰਹਿ ਜਾਂਦਾ ਨੈਣਾਕੋਟ ਪਰੇ ਹੈ ਜੀ ਜੀ ਉਹਦੀ ਦਰਿਆ ਦੇ ਕਿਨਾਰੇ ਹਾਂਜੀ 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 ਠੀਕ ਹੈ ਅੱਛਾ ਤੇ ਉੱਥੋਂ ਫਿਰ ਤੁਸੀਂ ਪੱਤਣ ਉਹਨੂੰ ਤਿਮੋ ਦਾ ਪੱਤਣ ਆਖਦੇ ਸੀ ਇਸ ਪੱਤਣ ਅਸੀਂ ਲੰਘੇ ਸੀ ਤਿਮੋ ਦਾ ਪੱਤਣ ਠੀਕ ਹੈ ਅਤੇ ਇੱਥੋਂ ਫਿਰ ਤੁਸੀਂ ਡਾਇਰੈਕਟ ਐਸੇ ਪਿੰਡ 'ਚ ਆਏ ਹੋ ਜਾਂ ਪਹਿਲੇ ਹੋਰ ਵੀ ਕਿਤੇ ਰਹੇ ਨਹੀਂ ਨਹੀਂ ਬਥੇਰੇ ਥੈੜੀ ਫਿਰੇ ਸੀ ਪਹਿਲਾਂ ਤਾਂ ਅਸੀਂ ਉਹ ਫਤਿਹਪੁਰਾ ਸ਼ਕਰਗੜ੍ਹ ਦੇ ਲਾਗੇ ਹਾਂ ਹਾਂ ਦੋ ਦੇ ਫਤਿਹਪੁਰੇ ਇੱਕ ਲਦੋਤਿਆਂ ਦਾ ਇੱਕ ਗੁਜਰਾਂ ਦਾ ਸੀ ਠੀਕ ਹੈ ਉੱਥੇ ਬੈਠੇ ਸੀ ਉੱਥੇ ਰਹੇ ਕੋਈ 2 ਕੁ ਮਹੀਨੇ ਅਸੀਂ ਹਾਂ ਫਿਰ ਇੱਕ ਮਾਮਾ ਸਾਡਾ ਉੱਥੇ ਗਿਆ ਉਹ ਆਖਣ ਲੱਗਾ ਜੀ ਛੰਨੀ ਦੀ ਜ਼ਮੀਨ ਬੜੀ ਚੰਗੀ ਹੈ ਠੀਕ ਹੈ ਉਦੋਂ ਉੱਥੇ ਕਮਾਦ ਨਹੀਂ ਸੀ ਉਹ ਪਿੰਡ 'ਚ ਫਤਿਹਪੁਰ 'ਚ ਠੀਕ ਹੈ ਉੱਥੇ ਛੰਨੀ ਹੈ ਕਮਾਦ ਵੀ ਹੈ ਨੇ ਮੂੰਜੀਆਂ ਬਾਸਪਤੀਆਂ ਬੜੀਆਂ ਨੇ ਨਹਿਰ ਪੈਂਦੀ ਹੈ ਮਲਮਾ ਜਿਹੜੀ ਸੀ ਨਾ ਹਾਂ ਇਹਦੇ 'ਚ ਉਦੋਂ ਪਾਣੀ ਆਉਂਦਾ ਸੀ ਨਾ ਠੀਕ ਹੈ
ਉਹ ਸਾਨੂੰ ਜਾ ਕੇ ਆਖਣ ਲੱਗਾ ਉੱਥੇ ਕੂਦ ਪੈਂਦੀ ਹੈ ਬਾਦਸ਼ਾਹੀ ਉਹਨੂੰ ਨਾ ਮਾਮਲਾ ਨਾ ਕੋਈ ਗੱਲ ਨਾ ਠੀਕ ਹੈ ਅਸੀਂ ਡੋਰੀ ਝੂਠੇ ਤੇ ਦੌੜ ਆਏ ਇੱਥੇ ਨਹੀਂ ਉਦੋਂ ਮਨ ਮਰਜ਼ੀ ਸੀ ਬੰਦੇ ਦੀ ਕਿ ਜਿੱਥੇ ਬੰਦਾ ਮਰਜ਼ੀ ਜਾ ਕੇ ਡੇਰਾ ਲਾ ਲਏ ਆਹੋ ਉਦੋਂ ਜਦੋਂ ਗਜਰ ਪੈ ਗਿਆ ਉਦੋਂ ਤੇ ਫਿਰ ਬਾਅਦ 'ਚ ਤੇ ਮਨ ਮਰਜ਼ੀ ਸੀ ਜਿੱਥੇ ਕੋਈ ਬਹਿ ਗਿਆ ਉੱਥੇ ਹੀ ਜ਼ਮੀਨ ਲਾਟਮੇਲ ਹੋ ਜਾਂਦੀ ਅੱਛਾ ਫਿਰ ਬਾਅਦ 'ਚ ਆ ਕੇ ਬੰਦ ਕਰ ਦਿੱਤੀ ਹਕੂਮਤ ਨੇ ਠੀਕ ਹੈ ਫਿਰ ਜ਼ਮੀਨ ਹੀ ਨਹੀਂ ਪਾਉਂਦੇ ਜਿੱਥੇ ਜਿੱਥੇ ਆਇਆ ਸੀ ਲੋਕ ਫੜ ਗਏ ਕਿੰਨੀ ਕੁ ਜ਼ਮੀਨ ਫਿਰ ਤੁਹਾਨੂੰ ਇੱਥੇ ਮਿਲੀ ਇੱਥੇ ਘੱਟ ਹੀ ਮਿਲੀ ਸੀ ਇੱਥੇ ਮਿਲੀ ਸੀ ਕੋਈ 30 ਕੁ ਕਿੱਲੇ ਪੈਲੀ 30 ਕਿੱਲੇ ਜ਼ਮੀਨ ਮਾਸ਼ਾਅੱਲਾ ਫਿਰ ਵੀ ਤੁਹਾਨੂੰ ਇੱਥੇ ਆ ਕੇ ਮਿਲ ਗਈ ਹੈ ਆਹੋ ਫਿਰ ਘਟਾਈ ਬਾਅਦ 'ਚ ਕੋਈ ਸਮਾਜ ਵਾਲਿਆ ਠੀਕ ਹੈ ਕੋਈ ਬੰਦੋਬਸਤ ਵਾਲਿਆ ਠੀਕ ਹੈ ਕੋਈ ਇਹ ਕੀ ਹੈ ਮਸੀਤ ਨੂੰ ਦੇ ਦਿੱਤੀ ਹੈ ਕੀ ਹੈ ਰਾਹ ਨਿਕਲ ਗਏ ਨੇ ਇਸੇ ਤਰ੍ਹਾਂ ਕਰ ਕਰਕੇ ਪੜਵਾਈਆਂ ਘਟਾ ਗਈ ਇਸ ਟਾਈਮ ਤੁਹਾਡੇ ਕੋਲ ਕਿੰਨੀ ਮਾਸ਼ਾਅੱਲਾ ਜ਼ਮੀਨ ਹੈ ਹੁਣ ਤਾਂ ਸਾਡੇ ਕੋਲ ਥੋੜ੍ਹੀ ਜਿਹੀ ਕੋਈ 18 ਕੁ ਕਿੱਲੇ ਹੈ ਸ਼ੁਕਰ ਅੱਲਾ ਪਾਕ ਦਾ ਲੋਕਾਂ ਕੋਲ ਇੱਕ ਇੱਕ ਕਿੱਲਾ ਹੈ ਚਾਚੂ ਲੋਕਾਂ ਕੋਲ ਇੱਕ ਇੱਕ ਕਿੱਲਾ ਹੈ ਕਈਆਂ ਕੋਲ ਕਿੱਲਾ ਵੀ ਹੈ ਨਹੀਂ ਸ਼ੁਕਰ ਅੱਲਾ ਪਾਕ ਦਾ ਅਤੇ ਤੁਹਾਡੀ ਜ਼ਮੀਨ ਵੀ ਬੜੀ ਬਿਹਤਰੀਨ ਕਿਸਮ ਦੀ ਜ਼ਮੀਨ ਹੈ ਜਿਹਦੇ ਵਿੱਚ ਤੁਸੀਂ ਹਰ ਤਰ੍ਹਾਂ ਦੀ ਫਸਲ ਲਗਾ ਸਕਦੇ ਹੋ ਸਬਜ਼ੀ ਲਗਾ ਸਕਦੇ ਹੋ ਔਰ ਦੂਸਰੀਆਂ ਫਸਲਾਂ ਬਣਾਏ ਜਾਂ ਬਣੀਆਂ ਨੇ ਨਹੀਂ ਜੇ ਕਦੋਂ ਹੀ ਲੱਭ ਹੁੰਦੀ ਹੈ ਇੱਥੇ ਇਹਨਾਂ ਪੈਗੀਆਂ ਅੱਛਾ ਇਹ ਸਾਰੀ ਤੁਸੀਂ ਮਿਹਨਤ ਕੀਤੀ ਹੈ ਨਾ ਆ ਕੇ ਫਿਰ ਜ਼ਬਰਦਸਤ ਮਾਸ਼ਾਂ ਦੇ ਘਰ ਹੀ ਕੋਈ 4-5 ਚਾਰ ਘਰ ਹੀ ਮਾਸ਼ਾਂ ਦੇ ਠੀਕ ਉਹਨਾਂ ਦੇ ਜ਼ਰਾ ਦੁਬਾਰਾ ਨਾਂ ਲੱਭੋ ਉਹਨਾਂ ਦੇ ਬੱਚਿਆਂ ਦੇ ਸ਼ਾਇਦ ਤੁਹਾਡੀ ਕੋਈ ਗੱਲਬਾਤ ਸੁਣਦਾ ਹੋਏ ਉਹਨਾਂ ਦਾ ਬੱਚਾ ਕੋਈ ਉਹਨਾਂ ਦੀ ਕੋਈ ਲਾਸ਼ ਸੁਣਦੀ ਹੋਏ ਉਹ ਇੱਕ ਜਿਹੜਾ ਗਰਦਾੜੀ ਮੈਂ ਦੱਸਣਾ ਉਹ ਤਾਂ ਸਾਡੇ ਹੁੰਦੇ ਹੀ ਫੌਤ ਹੋ ਗਏ ਮਿਲ ਗਿਆ ਸੀ ਠੀਕ ਹੈ ਅਤੇ ਪ੍ਰਕਾਸ਼ ਸੀ ਇੱਕ ਜਾਣਾ ਰੁਲਦੂ ਸੀ ਉਹ ਅਤੇ ਉਹ ਵੀ ਜਵਾਨ ਸੀ ਉਦੋਂ ਠੀਕ ਹੈ ਰਹਿ ਬਰਿਆ ਦਾ ਸੀ ਅੱਛਾ ਥੋੜ੍ਹੇ ਜਿਹੜਾ ਨਾ ਥੋੜ੍ਹਾ ਮਾਸ਼ਾਈ ਅਤੇ ਉਹ ਪੜ੍ਹਦਾ ਸੀ ਸਾਡੇ ਭਰਾ ਨਾਲ ਉਹ ਰੋਟੀ ਲੈ ਕੇ ਜਾਣਾ ਨਾ ਰਾਤ ਪੜ੍ਹਦੇ ਸੀ ਉਦੋਂ ਰੋਟੀ ਲੈ ਕੇ ਜਾਣਾ ਸ਼ਾਮਾਂ ਨੂੰ ਜਾਂ ਸਵੇਰੇ ਅਤੇ ਉਹਨੂੰ ਵੀ ਖਾ ਲੈਣੀ ਬਾਕੀ ਮਾਸ਼ੇ ਨਹੀਂ ਸੀ ਖਾਂਦੇ ਉਹ ਖਾ ਲੈਂਦਾ ਸੀ ਉਸ ਤੋਂ ਬਾਅਦ ਫਿਰ ਉਹ ਲੱਗ ਗਿਆ ਪਟਵਾਰੀ ਅੱਛਾ ਤੁਸੀਂ ਇੱਧਰ ਆਏ ਹੋ ਤਾਂ ਬਾਅਦ 'ਚ ਪਟਵਾਰੀ ਲੱਗ ਗਿਆ ਪਟਵਾਰੀ ਲੱਗ ਗਿਆ ਜ਼ਮੀਨ ਸਾਡੀ ਉਹਨੇ ਭੇਜੀ ਮਾਸ਼ਾਅੱਲਾ ਉਹਨੇ ਆਪਣਾ ਹੱਕ ਅਦਾ ਕੀਤਾ ਫਿਰ ਹੈਂ ਯਾਰੀ ਦਾ ਕੀ ਨਾਂ ਦੱਸਿਆ ਜਾਂਦਾ ਫਿਰ ਦੁਬਾਰਾ ਨਾਂ ਲਵੋ ਉਹਦਾ ਨਾਂ ਸੀ ਥੋੜ ਥੋੜ ਪਟਵਾਰੀ ਲੱਗੇ ਸਾਨੂੰ ਹੈ ਹਾਂਜੀ ਤੁਸੀਂ ਉਹਨਾਂ ਨੂੰ ਕੋਈ ਪੈਗਾਮ ਦੇਣਾ ਚਾਹੁੰਦੇ ਹੋ ਉਹਨਾਂ ਦੀ ਔਲਾਦ ਨੂੰ ਕੋਈ ਪੈਗਾਮ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਗੱਲਬਾਤ ਕਰ ਸਕਦੇ ਤੁਹਾਡੀ ਉਹ ਗੱਲਬਾਤ ਸੁਣ ਰਹੇ ਨੇ ਇਸ ਟਾਈਮ ਆਹੋ ਫਿਰ ਥੋੜ੍ਹ ਸਾਹਮਣੇ ਹੋਏ ਤੇ ਉਹਦੇ ਨਾਲ ਗੱਲ ਉਹਦੀ ਕੋਈ ਔਲਾਦ ਹੋਈ ਉਹਦੇ ਨਾਲ ਗੱਲ ਕਰਨੀ ਔਲਾਦ ਉਦੋਂ ਅਜੇ ਛੱਡੀ ਉਹਦੀ ਹੋਈ ਸੀ ਜਦੋਂ ਅਸੀਂ ਆ ਗਏ ਹਾਂ ਕੋਈ ਨਹੀਂ ਸੀ ਅਜੇ ਬੱਚੀ ਬੱਚਾ ਹਾਂ ਉਹ ਜੇ ਛੱਡੀ ਉਹਦੀ 'ਚ ਅਸੀਂ ਮਿਸਾਲ ਹੈ ਜਿਹੜੇ ਉਹਨਾਂ ਦੇ ਆਇਆ ਸੀ ਨਾ ਵਿਆਹ ਕੇ ਹਾਂ ਅਤੇ ਦੂਏ ਦਿਨ ਉਹਨਾਂ ਨੇ ਇੱਥੇ ਬਣਾ ਕੇ ਨਾ ਇੱਕ ਗਿੱਠੀ ਜੀ ਉੱਥੇ ਅੱਗ ਬਾਲੀ ਅੱਛਾ ਅੱਗ ਬਾਲ ਕੇ ਦੁਆਲੇ ਦੁਆਲੇ ਬੈਠੇ ਦੇ ਸਾਰੇ ਜੀ ਉਹ ਕੁੜੀ ਦੇ ਮਾਪੇ ਵੀ ਗਏ ਦੇ ਸੀ ਇੱਕ ਦੋ ਜੀ ਉਹ ਫਿਰ ਉਹ ਇਸ ਤਰ੍ਹਾਂ ਉਹਨਾਂ ਨੇ ਟੱਲੇ ਨਾਲ ਟੱਲਾ ਬੱਧਾ ਦਾ ਸੀ ਅੱਛਾ ਅਤੇ ਉਹਦੇ ਦੁਆਲੇ ਦੁਆਲੇ ਫਿਰਦੇ ਸੀ ਅਤੇ ਉਹਨੇ ਘਿਓ ਕੁਛ ਰੱਖਿਆ ਤਾ ਸੀ ਕੋਲ ਅੱਛਾ ਉਹ ਜਿਹੜਾ ਉਹਨਾਂ ਦਾ ਸੀ ਨਾ ਪਾਦਰੀ ਉਹ ਪਤਾ ਨਹੀਂ ਕੀ ਪੜਦਾ ਸੀ ਅਤੇ ਮਗਰੋਂ ਆ ਜਾਂਦਾ ਸੀ ਛੁੱਟ ਕੁੜੀਏ ਸੁਆਹ ਉਹ ਚੁਲੀ ਪਾ ਕੇ ਨਾ ਘਿਓ ਦੀ ਉਹਦੇ ਅੱਗ ਤੇ ਸੁੱਟਦੀ ਸੀ ਅੱਗ ਫਿਰ ਬਹੁਤੀ ਮਾਸ਼ਰੀ ਕੋਈ ਰਸਮ ਕਰਦੇ ਪਏ ਹਨ ਕੋਈ ਹੈ ਸ਼ਾਦੀ ਦੀ ਰਸਮ ਹੀ ਕੋਈ ਆਪਣੇ ਸ਼ਾਦੀ ਦੀ ਰਸਮ ਉਹਨਾਂ ਦੇ ਅੱਛਾ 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 ਸਹੀ ਅਤੇ ਅਸੀਂ ਵੀ ਲੱਗ ਖੇਡਦੇ ਸੀ ਉਹਨਾਂ ਦੇ ਕੋਲ ਹੀ ਇਹੋ ਜਿਹੀਆਂ ਗੱਲਾਂ ਬਾਤਾਂ ਪਿੰਡ ਵਿੱਚ ਨਲਕਾ ਲਾਇਆ ਸੀ ਕਿਸੇ ਨੇ ਤੁਹਾਡੇ ਪਿੰਡ ਉਦੋਂ ਉਦੋਂ ਕੋਈ ਨਲਕਾ ਨਹੀਂ ਖੂਹ ਆਇਆ ਸੀ ਖੂਹ ਕਿੰਨੇ ਕਿੰਨੇ ਲਾਇਆ ਸੀ ਖੂਹ ਇੱਕ ਤਿਆਹਾਂ ਲਾਇਆ ਸੀ ਹਾਂ ਇੱਕ ਮਹਿਰਾਂ ਲਾਇਆ ਸੀ ਅੱਛਾ ਇੱਕ ਜਿਹੜਾ ਜਿਹੜਾ ਪਾਣੀ ਪੀਂਦੇ ਸੀ ਨਾ ਪਿੰਡ ਦੇ ਹਾਂ ਜਿੰਨੇ ਵੀ ਜੀ ਆਏ ਸੀ ਉਹ ਇੱਕੋ ਖੂਹ ਤੋਂ ਪਾਣੀ ਪੀਂਦੇ ਸੀ ਅੱਛਾ ਇਹ ਜਿਹੜੇ ਮੈਂ ਦੱਸਿਆ ਨਾ ਨਾ ਵੀ ਇੱਕ ਆਹ ਲਵਾਏ ਦਾ ਇੱਕ ਰਾਈਆਂ ਲਵਾਏ ਦਾ ਉਹ ਇਹ ਪਾਣੀ ਸਾਡਾ ਜ਼ਮੀਨ ਨੂੰ ਪਾਣੀ ਲਾਉਂਦੇ ਸੀ ਨਾ ਉਹ ਖੂਹਾਂ ਦਾ ਉਹਨਾਂ ਖੂਹਾਂ ਦਾ ਪਾਣੀ ਜ਼ਮੀਨ ਨੂੰ ਲਗਾਉਂਦੇ ਰਹੇ ਨੇ ਆਹੋ ਢੱਗੇ ਜੋੜ ਲੈਣੇ ਹਾਂ ਅਤੇ ਖੂਹ ਬੰਦੇ ਰਹਿਣਾ ਅਤੇ ਉਹ ਪੈਲੀ ਦੋ ਚਾਰ ਕੁ ਨਾਲਾਂ ਸਿੰਜ ਲੈਣੀ ਜਾਂ ਛਟੱਲਾ ਛਟੁੱਲਾ ਬੀਜਣਾ ਖੂਹ ਨਾਲ ਠੀਕ ਹੈ ਚਾਚੂ ਤੁਹਾਡੇ ਪੁਰਾਣੇ ਪਿੰਡ ਵਾਲੇ ਵੀ ਸਾਡੀ ਇਹ ਗੱਲਬਾਤ ਸਾਰੇ ਸੁਣ ਰਹੇ ਨੇ ਅਤੇ ਕਿਸੇ ਨਾਲ ਕੋਈ ਦੁਆ ਸਲਾਮ ਕਰਨੀ ਹੈ ਤਾਂ ਕਰ ਲਓ ਮੇਰੇ ਪਿੰਡ ਦਾ ਕੋਈ ਗੱਲ ਸੁਣਦਾ ਤਾਂ ਮੇਰੇ ਵੱਲੋਂ ਸਲਾਮ ਆਉਂਦਾ ਕਿਉਂ ਬਈ ਕਦੇ ਉਹਨੇ ਭੇਜ ਛੱਡਿਆ ਦਾ ਸੀ ਹਾਂ ਥੋੜ੍ਹੇ ਮਾਸ਼ੇ ਨੇ ਭੇਜ ਛੱਡਿਆ ਦਾ ਸੀ ਪਟਵਾਰੀ ਨੇ ਅਤੇ ਇੱਥੇ ਲਾਹੌਰ ਸੈਂਟਰ 'ਚ ਸੀ ਉਹ ਲੱਭਦਾ ਨਹੀਂ ਆਇਆ ਜੀ ਸਾਨੂੰ ਅੱਛਾ ਫਿਰ ਇੱਕ ਮੁੰਡਾ ਸਾਡੇ ਪਿੰਡ ਦਾ ਜਰਾ ਸੀ ਲਾਹੌਰ ਰਹਿੰਦਾ ਸੀ ਉਹ ਹਾਂ ਉਹਦੀ ਬੀਵੀ ਉੱਥੇ ਪੱਤਣ 'ਤੇ ਗੁਆਈ ਗਈ
पतन ते जिथे ओ नहर ते पार करने जेडी नहर आहो दरिया पार करना है ना नहर नहीं दरिया सी ए उस वक्त दी गल करदे पतो 47 वेले दी आहो ठीक है मसाला दरिया रावी है रावी दरिया जेडी लाहौर नु जांदी है जी जी ए ए ही ना अगे हां ए पार की जी ओ फिर जेले लंगे ना ते अगो फिर कोज जी पंदी ओथे जी उठल गए ओदा टब्बर जेड़ा है ना बीबी ओदी गुआई की अच्छा वो ना उठे ही लभी तो ना वो नाली कह दिया ही फिर वो इतों लाहौर चल गया लाहौर फिर गया वो पिंड उस पुराने पिंड गया फिर पुराने पिंड परमिट बना के गया है हाँ तो हो सकता बीवी मेरी कि पिछा ना मो आ गई हो जी जी वो जल्द उठे गया तो थोड़ा माशे ने मुँह मिलया अच्छा पटवारी जेड़ा लगा रहा है उन्हें पूछा पछया उन्हें फिर गया तो तीन चार दिन उत्थे ही वो को ਠੀਕ ਆ ਉਹਦੇ ਘਰੋਂ ਰੋਟੀ ਛੋਟੀ ਖਾਂਦਾ ਸੀ ਉਹਦੇ ਨਾਲ ਹੀ ਉੱਥੇ ਹੀ ਸੌਣਾ ਉਹਦੇ ਘਰ ਹੀ ਫਿਰ ਉਹਨੇ ਥੋੜ੍ਹੇ ਨੇ ਪੁੱਛਿਆ ਨਾ ਬਾਕੀ ਜੀਆਂ ਦਾ ਅੱਛਾ ਸਾਡੇ ਪਿਓ ਵੱਲੋਂ ਵੀ ਪੁੱਛਿਆ ਵੀ ਸੁਣਾ ਉਹਦਾ ਹਾਲ ਚਾਲ ਉਹਨੇ ਆਖਿਆ ਯਾਰ ਹਾਲ ਤਾਂ ਠੀਕ ਆ ਹਾਂ ਅਤੇ ਹੋਰ ਬਾਕੀ ਜਿਹਾ ਦੀ ਜ਼ਮੀਨ ਚਲ ਗਈ ਹੈ ਅਤੇ ਉਹਦੀ ਚਾਚੇ ਬਰਕਤਲੀ ਦੀ ਜ਼ਮੀਨ ਨਹੀਂ ਗਈ ਠੀਕ ਹੈ ਉਹਨੇ ਉਹਨੂੰ ਆਖਿਆ ਵੀ ਮੈਂ ਆਪਣੇ ਹੱਥ ਨਾਲ ਲਿਖ ਕੇ ਭੇਜੀ ਦੀ ਹੈ ਅੱਛਾ ਉਹਨਾਂ ਦੋ ਘਰਾਂ ਦੀ ਜ਼ਮੀਨ ਹਾਂ 42-42 ਕਮਾ ਮੈਂ ਜ਼ਮੀਨ ਆਪਣੇ ਹੱਥ ਨਾਲ ਲਿਖ ਕੇ ਭੇਜੀ ਵਾਹ ਜੋ ਸ਼ਾਮਦਾਰ ਸੀ ਨਾ ਉਹ ਮੈਂ ਲਿਖ ਕੇ ਭੇਜ ਛੱਡੀ ਠੀਕ ਹੈ ਜਿਹੜੀ ਪਈ ਲਈ ਸੀ ਨਾ ਮਿਸਾਲਾ ਜਿੱਥੇ ਕਿਤੇ ਨਹੀਂ ਸੀ ਵਗਦੀ ਵੁਗਦੀ ਉਹ ਵੀ ਆਉਂਦਾ ਸੀ ਵੀ ਮੈਂ ਲਿਖ ਕੇ ਭੇਜ ਛੱਡੀ ਠੀਕ ਹੈ ਅਤੇ ਉਹਨੂੰ ਆਖੀ ਸੈਂਟਰ ਲਾਹੌਰ ਸੈਂਟਰ 'ਚ ਆਪਣਾ ਪਤਾ ਕਰੇ बैठे दे आख्या यार शफी प्यो मियां अच्छा तो जो वो वक्त पुराना चंगा ही के चंगा है यार वो इस तरह या हो तो या ना अपने जिंदगी के हिसाब नाल वो भी चंगा ही हूँ भी चंगा है चलो महंगाई बड़ी है लोग खुशहाल ने खुशहाल ने कड़ी कड़ी फसल होंगी पिंड अपने फसल सारिया होंगे कमाद हों ज्वार होंगी मां तिल फिर चरिया बाजरे डंगर मुंजी वगैरह कोई नहीं होंगी मुंजी ਮੁੰਜੀ ਵੀ ਹੁੰਦੀ ਸੀ ਅੱਛਾ ਮੁੰਜੀ ਵੀ ਹੁੰਦੀ ਸੀ ਪਾਣੀ ਖੂਹਾਂ ਦਾ ਲਾਉਣਾ ਪਾਣੀ ਖੂਹ ਦਾ ਨਾਲੇ ਬਾਰਿਸ਼ਾਂ ਉਦੋਂ ਹੁੰਦਾ ਬਾਰਿਸ਼ ਪਾਉਂਦਾ ਸੀ ਬਾਰਿਸ਼ਾਂ ਨਾਲ ਪੱਕ ਜਾਂਦੀ ਠੀਕ ਹੈ ਅਤੇ ਪਿੰਡ 'ਚ ਖਰਾਸ ਵਗੈਰਾ ਵੀ ਕਿਸੇ ਲਾਇਆ ਸੀ ਕੋਈ ਖਰਾਸ ਨਹੀਂ ਘਰਾਟ ਸੀ ਉਹ ਵੀ ਸਾਥੋਂ ਸਾਡੇ ਪਿੰਡ 'ਚ ਵੀ ਲਾਉਂਦਾ ਰਿਹਾ ਘਰਾਟ ਇੱਕ ਨੋਮਣੀ ਵਗਦੀ ਇੱਕ ਬੰਦਾ ਕੀ ਚੀਜ਼ ਆ ਘਰਾਟ ਭਲਾ ਹੈਂ ਘਰਾਟ ਕੀ ਚੀਜ਼ ਆ ਘਰਾਟ ਉਹ ਪਾਣੀ ਜਿਹਾ ਪਾਣੀ ਹੁੰਦਾ ਸੀ ਨਾ ਹਾਂ ਉਹ ਬੰਨ ਕੇ ਮਸਾਲਾ ਆੜ ਹੋਣੀ ਆੜ ਹੋ ਗਈ ਇੰਨਾ ਇੰਨਾ ਆੜ ਦਾ ਵੱਖਰਾ ਪਾਣੀ ਕਰਕੇ ਨਾ ਉੱਥੇ ਉਹ ਥੜਾ ਜਿਹਾ ਬਣਾ ਕੇ ਅਤੇ ਉੱਥੇ ਉਹ ਲਾ ਲੈਂਦੇ ਸੀ ਚੱਕੀ ਪੋੜ ਪਾੜ ਥੱਲੇ ਗਰੜ ਬਣਾ ਕੇ ਲੱਕੜੀ ਦਾ ਉਹ ਲਾਉਣਾ ਉਹ ਫਿਰ ਪਾਣੀ ਇੱਥੋਂ ਹੀ ਛੱਡਣਾ ਨਾ ਇਹ ਲਾਗੇ ਉਹ ਖਲੋਤਾ ਦਾ ਪਾਣੀ ਮਸਾਲਾ ਬਹੁਤਾ ਉਹਨਾਂ ਇੰਨਾ ਕੁ ਵੱਖਰਾ ਪਾਣੀ ਬੰਨ ਕੇ ਨਾ ਅਤੇ ਉਹ ਸੁੱਟਣਾ ਅਤੇ ਉਹ ਫਿਰ ਜਿਹੜੇ ਪੈਂਦਾ ਸੀ ਨਾ ਗਰੜ 'ਤੇ ਉਹ ਫਿਰ ਫਿਰਦਾ ਸੀ ਨਾ ਉੱਤੋਂ ਚੱਕੀ ਫਿਰਦੀ ਉਹਦੇ ਨਾਲ ਉਸ ਪਾਣੀ ਦੀ ਵਜ੍ਹਾ ਨਾਲ ਉਹਦੀ ਤਾਕਤ ਲੈ ਕੇ ਪਾਣੀ ਦੀ ਅਤੇ ਉਹ ਚੱਕੀ ਇਸਤੇਮਾਲ ਕਰਦੇ ਹਾਂ ਚੱਕੀ ਫਿਰਦੀ ਅੱਛਾ ਅਤੇ ਉਹ ਹਰ ਜਗ੍ਹਾ 'ਤੇ ਲੱਗ ਜਾਂਦੀ ਸੀ ਜਾਂ ਜਿੱਥੇ ਦਿਲ ਨਹੀਂ ਨਹੀਂ ਜਿੱਥੇ ਪਾਣੀ ਹੁੰਦਾ ਸੀ ਉੱਥੇ ਲੱਗ ਜੀ ਅੱਛਾ ਅੱਛਾ ਠੀਕ ਨਹੀਂ ਮੇਰਾ ਕਹਿਣਾ ਮਤਲਬ ਹੈ ਕਿ ਅਗਰ ਇੱਥੇ ਪਾਣੀ ਹੈ ਤਾਂ ਇਸ ਵਕਤ ਅਸੀਂ ਇੱਥੇ ਲਾ ਲਈ ਹੈ ਇਹਨੂੰ ਸ਼ਿਫਟ ਕਰਨਾ ਹੋਏ ਦੂਸਰੀ ਜਗ੍ਹਾ 'ਤੇ ਸ਼ਿਫਟ ਕਰ ਲੈਂਦੇ ਸੀ ਜਾਂ ਪੱਕੀ ਇੱਕ ਜਗ੍ਹਾ 'ਤੇ ਲੱਗੀ ਸੀ ਨਹੀਂ ਜਿੱਥੇ ਪਾਣੀ ਸੀ ਉੱਥੇ ਤਾਂ ਫਿਰ ਪੱਕੀ ਲੱਗਦੀ ਸੀ ਜਿਹੜੇ ਦਰਿਆ ਦੇ ਸੀ ਨਾ ਮਸਾਲਾ ਦਰਿਆ 'ਤੇ ਘਰਾਟ ਲੱਗੇ ਦੇ ਅੱਛਾ ਅੱਛਾ ਉਹਨਾਂ ਨੇ ਵੱਖਰੇ ਨਾਲੇ ਵੱਖਰੇ ਕੱਢੇ ਦੇ ਹੁੰਦੇ ਸੀ ਨਹੀਂ ਪੱਕੀ ਇੱਕ ਜਗ੍ਹਾ ਫਿਕਸ ਸੀ ਉੱਥੇ ਉੱਥੇ ਜਾਣਾ ਪੈਂਦਾ ਸੀ ਠੀਕ ਹੋ ਗਿਆ ਅਤੇ ਤੂੰ ਰੇਡੂ ਆਇਆ ਤੁਹਾਡੇ ਪਿੰਡ ਕਿਸੇ ਕੋਲ ਨਹੀਂ ਉਦੋਂ ਕਿਸੇ ਹੀ ਰੇਡੂ ਸਾਈਕਲ ਸਾਈਕਲ ਵੀ ਮੇਰਾ ਖਿਆਲ ਹੈ ਘੱਟ ਹੀ ਹੈ ਨਹੀਂ ਠੀਕ ਆ ਅਤੇ ਤੂੰ ਕਿਹੜੇ ਪੈਸੇ ਚੱਲਦੇ ਹਾਂ ਉੱਥੇ ਘੋੜੀਆਂ ਅਸੀਂ ਉਦੋਂ ਰੱਖੀ ਘੋੜੀਆਂ ਰੱਖੀ ਜਾਂਦੇ ਪੈਸੇ ਕਿਹੜੇ ਚੱਲਦੇ ਹੁਣ ਪੈਸੇ ਤਾਂ ਉਹ ਵੱਡਾ ਜਿਹਾ ਪੈਸੇ ਇੱਕ ਤਾਂ ਐਡਾ ਵੱਡਾ ਪੈਸਾ ਹੁੰਦਾ ਸੀ ਅੱਛਾ ਉਹਦੇ 'ਤੇ ਹਿੰਦੂ ਦਾ ਉਹ ਅੰਗਰੇਜ਼ ਦਾ ਹੀ ਉਹਦਾ ਫੋਟੋ ਸੀ
अंग्रेज ही ना उदो बादशाह उदी फोटो हुई। फिर नोट भी निकल आए दसाला पंजाला। नहीं उन्हों की आदे हैं ना दमड़ी टवा की। दमड़ी वो तो छोटी हुंदी ही। फिर वो है वो तो मोरी वाले पैसे फिर निकले। अच्छा वो कुछ भी नहीं हुंदे दमड़ी जी पर वो चल दे ही ना वो। हाँ जो उस वक्त ही वो पावर ही। हाँ हाँ ठीक है। फिर दुआनियाँ चुआनियाँ होनी है। ते एक जी योग है किन्नी आ जाती ही उस टाइम चंगी योग उदो पहला तो रियात हिसाब न पहला तो 100 तक आ जरा आता ही ना। हाँ वो दूसरा पिंड देख जाते। अच्छा इन्नी वैल्यू होंगी जो 100 फलैने 100 तक आ जाता। अच्छा 100 की बड़ी वैल्यू हुई। वैल्यू थी। हाँ जी फिर मझ जी 100-150 की 50 की 60 की हिसाब न गाइया जी दह दह दिखा। अच्छा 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 कि शादी फिर थोड़ी कि पिंड चोई शादी। जी जी शादी मेरी हुई ठरो ठरो मंडी। हाँ जी। अच्छा किन्नी बरात गई ही थोड़ी उस टाइम बंदे कोई 40-50 बंदे। तो बरात इतों ठरो मंडी पैदल गई ही टांगे टूंगे पैदल ही गई कोई टांगे से कोई पैदल दूल्हा जरा लाड़ा वो कहते बैठा था ही। मैं हाँ हाँ मैं टांगे से बैठा टांगे से। अच्छा तो उत जाके सू दस कि की रवाज से की खिलाया थोन थोड़े सहुर ने बरात को खिलाया उ गोश्त। हाँ चौल। अच्छा पहले चाह दी जलेबियां दतिया फिर गोश छुरा ही बनाए दा बूटियां बखरे उन्हें भरा च पाई दी ही कड के। अच्छा जड़िया को है ही वो फिर एक एक दो दो बूटी सारे बंदे अगे पाई। अच्छा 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 हाँ ठीक हो गए। तो उधरों फिर बूटी तुहाडी भी टांगे ते आई ही जां डोली ते। नहीं डोली ते आई। अच्छा वो डोली दा रवाज सी उस टाइम। ठीक है चू बहुत शुक्रिया मेहरबानी अल्लाह पाक तुहानू खुश रखे। थैंक यू।